兄弟，इत्थे तां दो गलियां ने, सच्चे ते खब्बे। किथे गई सबरीन? पता नहीं, इत्थे तां दो गलियां ने, सज्जे ते खब्बे। फिर हुण आपां की करिए जनाब जी, किथे लब्भांगे उहनूं? छुड़ी जी, तेरे लोकेशन भेजी छेती आज। हाँ चलो, ओ की कहंदे हुंदे आ? हाँ, वेलकम बैक। ओदा किद्दा दा लगदा पिया है मरण तो बाद दोबारा जिउंदे होना? मैनू डरा ही दिता सी, मैं क्या खबरें सच्ची तेरा पूता नहीं देख लिया? मैं पर तू तो बड़ी वधिया अदाकारी कीती सी, खेड तो बहुत वधिया खेडी सी तू, पर हुन खेड खेडन दी तो बहुत दूर दी गल है, तू हिल के दिखा मैनू। मैनू पता है तू बहुत दुखी होएगा इस हालत विच, पर जे इस ट्यूब विचों एक बूंद भी तेरे अंदर गई ना ते तू सारे दुखां तो मुक्त हो जाना है। बस 15 सेकंड लगते ने इहदे नाल बंदे नूं गड्डी चढ़न विच। ਇਹ ਤਾਂ ਜ਼ਹਿਰ ਦੇ ਸੁਆਹ ਦਾ ਪਤਾ ਵੀ ਨਹੀਂ ਲੱਗਣ ਲੈਂਦੀ, ਬਸ ਇੱਕ ਇੱਕ ਕਰਕੇ ਸਾਰਾ ਖਤਮ ਕਰ ਦਿੰਦੀ ਹੈ, ਉਹ ਵੀ ਸਕਿੰਟਾਂ ਚ। ਸਭ ਤੋਂ ਪਹਿਲਾਂ ਬੰਦੇ ਦੇ ਫੇਫੜੇ ਜਾਣ ਤੇ ਫਿਰ ਸਾਹ ਰੁਕਦਾ ਤੇ ਫਿਰ ਜਿਗਰ ਖਤਮ ਤੇ ਫਿਰ ਅੰਤੜੀਆਂ ਫਟ ਜਾਂਦੀਆਂ ਨੇ ਤੇ ਹੌਲੀ ਹੌਲੀ ਨਾੜਾਂ ਤੇ ਨਾੜਾਂ ਬੰਦ ਹੋਣ ਨਾਲ दिमाग ते फिर दिल धड़कना भी बंद ते फिर बंदे दी छुट्टी। पर तू डरना, तेरे कोल पूरे 3 मिनट ने।
ਉਹਨਾਂ 3 ਮਿੰਟ ਵਿੱਚ ਤੂੰ ਮੈਨੂੰ ਇਹ ਦੱਸ ਸਕਦਾ ਹੈ ਕਿ ਜ਼ੋਰੇ ਦੀ ਕਾਰ ਥੱਲੇ ਆ ਕੇ ਮਰਨ ਤੋਂ ਬਾਅਦ ਤੂੰ ਜਿਉਂਦਾ ਕਿੱਦਾਂ ਹੋ ਗਿਆ? ਜੇ ਆਪਣੀ ਜ਼ੁਬਾਨ ਖੋਲ ਦੇਵੇਂਗਾ ਤਾਂ ਚੰਗਾ ਰਹੇਗਾ, ਨਹੀਂ ਤਾਂ ਮੈਂ ਤੇਰੀ ਜ਼ੁਬਾਨ ਪੱਕਾ ਹੀ ਬੰਦ ਕਰ ਦੇਣੀ ਹੈ ਤੇ ਫਿਰ ਤੂੰ ਅਸਲੀ ਵਿੱਚ ਮਰੇਗਾ। ਦੇਖੋ ਮੈਨੂੰ ਮਾਰਿਓ ਨਾ, ਮੈਂ ਸਭ ਦੱਸਦਾ। ਮੇਰੇ ਬਿਨਾਂ ਮੇਰਾ ਪਰਿਵਾਰ ਰੋ ਜੂਗਾ, ਮੈਂ ਸਭ ਕੁਝ ਸੱਚ ਦੱਸਦਾ, ਮੈਨੂੰ ਜਾਣ ਦੇ। ਚੱਲ ਦੱਸ ਫਿਰ ਤੂੰ ਮੇਰੇ ਉੱਤੇ ਹਮਲਾ ਕਿਉਂ ਕੀਤਾ? ਤੁਹਾਨੂੰ ਭੁਲੇਖਾ ਪਿਆ ਜੀ, ਮੈਂ ਤੁਹਾਡੇ ਉੱਤੇ ਹਮਲਾ ਨਹੀਂ ਸੀ ਕੀਤਾ। ਝੂਠ ਬੋਲਣ ਦੀ ਨਾ ਸਿਰਫ ਇੱਕੋ ਹੀ ਸਜ਼ਾ ਹੈ, ਮੌਤ। ਜਿਹੜੇ ਹੁੱਡ ਵਾਲੇ ਬਦਮਾਸ਼ ਨੇ ਤੁਹਾਡੇ ਉੱਤੇ ਹਮਲਾ ਕੀਤਾ ਸੀ, ਉਹ ਮੈਂ ਨਹੀਂ, ਮੈਂ ਨਹੀਂ ਜੀ। ਮੈਂ ਸੱਚ ਕਹਿੰਦਾ ਜੀ, ਮੈਂ ਕਦੇ ਤੁਹਾਡੇ ਉੱਤੇ ਹਮਲਾ ਨਹੀਂ ਸੀ ਕੀਤਾ। ਹੁੱਡਾ ਬਦਮਾਸ਼ ਕੋਈ ਹੋਰ ਸੀ, ਮੈਂ ਤਾਂ ਸਿਰਫ ਨਾਟਕ ਕੀਤਾ ਸੀ। ਅਸਲ ਵਿੱਚ ਮੈਨੂੰ ਤੁਹਾਡੇ ਤੇ ਪੁਰਾਣਾ ਗੁੱਸਾ ਸੀਗਾ ਜੀ। ਇਹਦਾ ਮਤਲਬ ਇਹ ਕਿ ਤੂੰ ਬਸ ਉਹ ਹੁੱਡ ਵਾਲਾ ਬਦਮਾਸ਼ ਬਣਿਆ ਸੀ ਤੇ ਅਸਲ ਵਿੱਚ ਕੋਈ ਹੋਰ ਸੀ? ਹਾਂ ਹਾਂ ਜੀ। ਤੇ ਫਿਰ ਤੂੰ ਉਹਨੂੰ ਬਚਾਉਂਦਾ ਕਿਉਂ ਪਿਆ ਸੀ?